हेलो गाइस वेलकम टू द मैक्स ओवरसीज ऑनलाइन प्लेटफॉर्म। ਅੱਜ ਅਸੀਂ ਗੱਲ ਕਰ ਰਹੇ ਹਾਂ ਆਇਲਸ ਤੇ ਰੀਡਿੰਗ ਮੋਡਿਊਲ ਬਾਰੇ ਜੋ ਕਿ ਬਹੁਤ ਟਫੈਸਟ ਮੰਨਿਆ ਜਾਂਦਾ। ਰੀਡਿੰਗ ਮੋਡਿਊਲ ਦੇ ਕੁਐਸਚਨ ਟਾਈਪ ਹੈਗੇ ਨੇ ਅੱਜ ਆਪਣੇ ਕੋਲੇ ਮੈਚਿੰਗ ਹੈਡਿੰਗਸ। ਓਕੇ ਸੋ ਲੈਟਸ ਗੋ ਟੂ ਦ ਪੈਰਾਗ੍ਰਾਫ ਹੈਗਾ ਮੇਕਿੰਗ ਐਵਰੀ ਡ੍ਰੌਪ ਕਾਊਂਟ। ਸਾਰੇ ਪੈਸੇਜ ਦੇ ਵਿੱਚ ਵਾਟਰ ਤੇ ਗੱਲ ਕੀਤੀ ਗਈ ਆ। ਓਕੇ ਸੋ ਮੂਵ ਕਰਦੇ ਆਪਣੇ ਕੁਐਸਚਨਸ ਵੱਲ। ਇਹ ਆਪਣੀ ਮੈਚਿੰਗ ਹੈਡਿੰਗਸ ਨੇ ਆਪਣੇ ਕੋਲੇ ਪੈਰਾਗ੍ਰਾਫ ਗਿਵਨ ਨੇ A ਤੋਂ ਲੈ ਕੇ H ਤੱਕ। ਓਕੇ ਐਂਡ ਉਹਦੇ ਵਿੱਚ ਆਪਾਂ ਦੇਖਣਾ ਹੈ ਕਿ ਕਿਸ ਪੈਰਾਗ੍ਰਾਫ ਦੀ ਹੈਡਿੰਗ ਕਿਹੜੀ ਆਉਣੀ ਆ। ਆਪਣੇ ਕੋਲੇ 11 ਉਹਦੀਆਂ ਹੈਡਿੰਗਸ ਗਿਵਨ ਨੇ। ਸੋ ਆਪਾਂ ਹੈਡਿੰਗਸ ਦੀ ਗੱਲ ਕਰੀਏ ਕਿ ਕਿਹੜੇ ਕਿਹੜੇ ਕੀਵਰਡਸ ਨੂੰ ਆਪਾਂ ਅੰਡਰਲਾਈਨ ਕਰ ਸਕਦੇ ਹਾਂ। ਸੋ ਲੈਟਸ ਮੂਵ। ਫਸਟ ਵਨ ਹੈਗਾ ਸਾਇੰਟਿਸਟ ਕਾਲ ਫॉर ਰਿਵੀਜ਼ਨ ਆਫ ਅ ਪਾਲਿਸੀ। ਓਕੇ ਸਾਇੰਟਿਸਟ ਦੀ ਜਿੱਥੇ ਗੱਲ ਹੋਈ ਓਕੇ ਕੋਈ ਪਾਲਿਸੀ ਦੀ ਗੱਲ ਹੋਈ ਕਿ ਪਾਲਿਸੀ ਨੂੰ ਰਿਵੀਜ਼ਨ ਕੀਤਾ ਗਿਆ। ਐਂਡ ਸੈਕਿੰਡ ਹੈਗਾ ਐਨ ਐਕਸਪਲੇਨੇਸ਼ਨ ਫॉर ਰਿਡਿਊਸ ਵਾਟਰ ਯੂਜ਼। ਕਿਤੇ ਐਕਸਪਲੇਨ ਕੀਤਾ ਗਿਆ ਕਿ ਵਾਟਰ ਦੇ ਯੂਜ਼ ਹੈ ਜਿਹੜਾ ਉਹ ਘਟ ਗਿਆ ਜੀ। ਐਂਡ ਥਰਡ ਦੇ ਵਿੱਚ ਕੀਤਾ ਗਿਆ ਕਿ ਹਾਊ ਆ ਗਲੋਬਲ ਚੈਲੰਜ ਵਾਜ਼ ਮੈਟ। ਕੋਈ ਚੈਲੰਜ ਵਗੈਰਾ ਕਿਵੇਂ ਫੁਲਫਿਲ ਹੋਏ। ਠੀਕ ਹੈ ਜੀ ਥਰਡ ਦੇ ਵਿੱਚ ਇਹ ਗੱਲ ਕੀਤੀ ਗਈ ਆਪਣੇ। ਐਂਡ ਫੋਰਥ ਦੇ ਵਿੱਚ ਹੈਗਾ ਇਰੀਗੇਸ਼ਨ ਸਿਸਟਮ ਫਾਲ ਇਨਟੂ ਡਿਸਯੂਜ਼। ਕੋਈ ਇਰੀਗੇਸ਼ਨ ਸਿਸਟਮ ਦੀ ਗੱਲ ਕੀਤੀ ਗਈ ਆ ਉਹ ਡਿਕਲਾਈਨ ਹੋ ਰਿਹਾ। ਫਿਫਥ ਵਨ ਹੈਗਾ ਆਪਣੇ ਕੋਲ ਇਨਵਾਇਰਮੈਂਟਲ ਇਫੈਕਟ। ਕੋਈ ਇਨਵਾਇਰਮੈਂਟਲ ਇਫੈਕਟ ਦੱਸੇ ਹੋਣੇ ਆ ਕਿਸੇ ਪੈਸੇਜ ਦੇ ਵਿੱਚ ਗੱਲ ਹੋਈ ਆ। ਹੁਣ ਆਪਾਂ ਚੈੱਕ ਕਰਾਂਗੇ ਕਿ ਹੋਈ ਹੈ ਕਿ ਨਹੀਂ ਹੋਈ। ਓਕੇ ਐਂਡ ਸਿਕਸਥ ਹੈਗਾ ਦਾ ਫਾਈਨੈਂਸ਼ੀਅਲ ਕੋਸਟ ਆਫ ਰੀਸੈਂਟ ਟੈਕਨੋਲੋਜੀਕਲ ਇੰਪਰੂਵਮੈਂਟਸ। ਓਕੇ ਆਪਾਂ ਧਿਆਨ ਵਿੱਚ ਰੱਖਣਾ ਕਿ ਕਿਤੇ ਫਾਈਨੈਂਸ਼ੀਅਲ ਕੋਸਟ ਲਾਈਕ ਕੋਈ ਫਾਈਨਾਂਸ ਬਾਰੇ ਕੋਈ ਫਾਈਨੈਂਸ਼ੀਅਲ ਬਾਰੇ ਗੱਲ ਕੀਤੀ ਗਈ ਹੋਵੇ ਨਾਲ ਹੀ ਉਹਦੇ ਟੈਕਨੋਲੋਜੀਕਲ ਇੰਪਰੂਵਮੈਂਟਸ ਹੋਣ। ਠੀਕ ਆ ਕੋਈ ਇੰਪਰੂਵਮੈਂਟ ਕੋਈ ਬੈਟਰ ਕੀਤਾ ਹੋਵੇ ਟੈਕਨੋਲੋਜੀ ਕਰਕੇ। ਐਂਡ ਸੈਵਨਥ ਹੈਗਾ ਦਾ ਰੈਲੀਵੇਸ਼ਨ ਟੂ ਹੈਲਥ। ਕੋਈ ਹੈਲਥ ਦੇ ਰਿਲੇਟਡ ਗੱਲ। ਓਕੇ ਐਂਡ ਐਡਰੈਸਿੰਗ ਦਾ ਕੰਸਰਨ ਓਵਰ ਇਨਕਰੀਜ਼ਿੰਗ ਪਾਪੂਲੇਸ਼ਨ ਹੈ ਜਿਹੜੀ ਕਿ ਇਨਕਰੀਜ਼ ਹੋ ਗਈ ਜੀ ਉਹਦੇ ਰਿਲੇਟਡ ਕੰਸਰਨ ਹੋਇਆ ਕਿਸੇ ਪੈਰਾਗ੍ਰਾਫ ਦੇ ਵਿੱਚ। ਅ ਸਰਪ੍ਰਾਈਜ਼ਿੰਗ ਡਾਊਨਵਰਡ ਟ੍ਰੈਂਡ ਇਨ ਡਿਮਾਂਡ ਫॉर ਵਾਟਰ। ਓਕੇ ਕੋਈ ਮਤਲਬ ਕਿ ਕਿਸੇ ਚੀਜ਼ ਨੇ ਉਹਨਾਂ ਨੂੰ ਹੈਰਾਨ ਕੀਤਾ। ਓਕੇ ਕਿ ਜਿਹੜਾ ਵਾਟਰ ਡਿਮਾਂਡ ਹੈ ਵਾਟਰ ਯੂਜ਼ ਦੀ ਉਹਨੇ ਹੈਰਾਨ ਕੀਤਾ। ਐਂਡ 10th ਹੈਗਾ ਆਪਣੇ ਕੋਲੇ ਦਾ ਨੀਡ ਟੂ ਰੇਜ਼ ਸਟੈਂਡਰਡਸ। ਓਕੇ ਸਟੈਂਡਰਡਸ ਨੂੰ ਰੇਜ਼ ਕਰਨ ਦੀ ਨੀਡ ਹੈਗੀ ਆ। ਐਂਡ ਲਾਸਟ ਵਨ ਹੈਗਾ ਆ ਡਿਸਕ੍ਰਿਪਸ਼ਨ ਆਫ ਏਸ਼ੀਅਨ ਵਾਟਰ ਸਪਲਾਈ। ਓਕੇ ਕਿਤੇ ਡਿਸਕ੍ਰਾਈਬ ਕੀਤਾ ਹੋਣਾ ਕਿ ਏਸ਼ੀਅਨ ਮਤਲਬ ਕਿ ਪਹਿਲਾਂ ਕਿਵੇਂ ਵਾਟਰ ਦੀ ਸਪਲਾਈ ਕੀਤੀ ਜਾਂਦੀ ਸੀਗੀ। ਸੋ ਲੈਟਸ ਮੂਵ ਟੂ ਦਾ ਪੈਰਾਗ੍ਰਾਫਸ। ਸੋ ਸਟਾਰਟ ਕਰਦੇ ਹਾਂ ਇਹ ਪੈਰਾਗ੍ਰਾਫ ਤੋਂ। ਦਾ ਹਿਸਟਰੀ ਆਫ ਹਿਊਮਨ ਸਿਵਲਾਈਜੇਸ਼ਨ ਇਜ਼ invented with the history of the ways we have learned to manipulate water resources। ਕਹਿੰਦੇ ਜੀ ਹਿਊਮਨ ਸਿਵਲਾਈਜੇਸ਼ਨ ਹੈ ਜਿਹੜੀ ਉਹ ਲਿੰਕ ਕਰਦੀ ਹੈ। ਇਨਵੈਂਟਡ ਮੀਨਸ ਅ ਲਿੰਕਡ ਆ ਆਪਣੀ ਹਿਸਟਰੀ ਦੇ ਨਾਲ। ਓਕੇ ਜੀ the ways we have learned to ਕਿ ਵਾਟਰ ਰਿਸੋਰਸਿਸ ਸੀਗੇ ਜਿਹੜੇ ਉਹ ਕਿਵੇਂ ਯੂਜ਼ ਕੀਤੇ ਜਾਂਦੇ ਸੀ ਹਿਸਟਰੀ ਦੇ ਵਿੱਚ। as towns gradually expanded ਜਿਵੇਂ ਕਿ ਕਹਿੰਦੇ ਟਾਊਨਸ ਵੀ ਐਕਸਪੈਂਡ ਹੋ ਰਹੇ ਨੇ। water was brought from increasingly remote sources। so water ਦੀ ਜਿਹੜੀ ਸਪਲਾਈ ਆ ਲਾਈਕ ਜਿਹੜੀ ਡਿਮਾਂਡ ਆ ਉਹ ਵੀ ਹੈ ਨਾ ਫੁਲਫਿਲ ਕੀਤੀ ਜਾ ਰਹੀ ਹੈ ਰਿਮੋਟ ਸੋਰਸਿਸ ਨੂੰ। leading to sophisticated engineering efforts such as dam and aqueducts। ਓਕੇ ਉਹ ਕਹਿੰਦੇ ਵੀ ਜਿਹੜੇ ਡੈਮ ਵਗੈਰਾ ਨੇ ਜਾਂ ਆਰਟੀਫਿਸ਼ਲ ਲਾਈਕ ਬਣਾਏ ਗਏ ਆ ਵਾਟਰ ਨੂੰ ਸਟੋਰੇਜ ਕਰਨ ਦੇ ਲਈ ਉਹਨਾਂ ਸੋਫਿਸਟੀਕੇਟਡ ਇੰਜੀਨੀਅਰਿੰਗ ਦੀ ਹੈਲਪ ਦੇ ਨਾਲ। ਸੋ ਐਟ ਦ ਹਾਈਟ ਆਫ ਦ ਰੋਮਨ empire ਇੱਥੋਂ ਆਪਾਂ ਕੀਵਰਡ ਆਪਣਾ ਅੰਡਰਲਾਈਨ ਕਰਾਂਗੇ ਕਿ ਆਪਾਂ ਨੂੰ ਇੰਨਾ ਕੁ ਆਈਡੀਆ ਹੋ ਗਿਆ ਕਿ ਕੋਈ ਹਿਸਟਰੀ ਦੀ ਗੱਲ ਹੋ ਰਹੀ ਹੈ। ਓਕੇ ਆਪਾਂ ਇੱਥੋਂ ਵੀ ਜਜਮੈਂਟ ਕਰ ਸਕਦੇ ਹਾਂ ਕਿ ਹਿਸਟਰੀ ਦੀ ਗੱਲ ਆਪਣੀ ਇੱਥੇ ਹੋਈ ਇੱਥੇ ਵੀ ਹੋਈ। ਓਕੇ 9 ਮੇਜਰ ਸਿਸਟਮਸ। ਓਕੇ ਕਹਿੰਦੇ 9 ਮੇਜਰ ਸਿਸਟਮ ਸੀਗੇ ਉਹਦੇ ਵਿਦ ਐਨ ਇਨੋਵੇਟਿਵ ਲੇਆਊਟ ਆਫ ਪਾਈਪਸ ਐਂਡ ਵੈਲ ਬਿਲਟ ਸੀਵਰੇਜ। ਓਕੇ ਇਨੋਵੇਟਿਵ ਲੇਆਊਟ ਹੋ ਗਿਆ ਪਾਈਪਸ ਵੈਲ ਬਿਲਟ ਸੀਵਰੇਜ ਵੈਲ ਬਿਲਟ ਕੀਤੇ ਗਏ। ਸਪਲਾਈਡ ਦ ਆਕੂਪੈਂਟਸ ਆਫ ਰੂਮ ਵਿਦ ਐਜ ਮਚ ਵਾਟਰ ਪਰ ਪਰਸਨ ਐਜ਼ ਇਜ਼ ਪ੍ਰੋਵਾਈਡਡ ਇਨ ਮੈਨੀ ਪਾਰਟਸ ਆਫ ਦ ਇੰਡਸਟਰੀਅਲ ਵਰਲਡ ਟੂਡੇ। ਓਕੇ ਜੀ ਉਹ ਕਹਿੰਦੇ ਕਿ ਰੂਮ ਦੇ ਵਿੱਚ ਗੱਲ ਹੋਈ ਆ ਕਿ ਲਾਈਕ ਜਿੰਨਾ ਕੁ ਉਹਨਾਂ ਨੂੰ ਵਾਟਰ ਚਾਹੀਦਾ ਸੀਗਾ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਂਦਾ ਸੀਗਾ। ਠੀਕ ਆ ਹਰ ਪਾਰਟ ਦੇ ਵਿੱਚ। ਸੋ ਆਪਾਂ ਇੰਨਾ ਕੁ ਆਈਡੀਆ ਲਗਾ ਸਕਦੇ ਹਾਂ ਕਿ ਹਿਸਟਰੀ ਦੀ ਗੱਲ ਹੋਈ ਆ। ਓਕੇ ਐਂਡ ਵਾਟਰ ਦੀ ਸਪਲਾਈ ਦੀ ਗੱਲ ਹੋਈ ਆ। ਓਕੇ ਆਪਾਂ ਨੂੰ ਪੂਰਾ ਡਿਸਕ੍ਰਾਈਬ ਕੀਤਾ ਗਿਆ ਕਿ ਕਿੱਦਾਂ ਵਾਟਰ ਦੀ ਸਪਲਾਈ ਹੁੰਦੀ ਸੀ। ਸੋ ਹੁਣ ਆਪਾਂ ਆਪਣੀਆਂ ਹੈਡਿੰਗਸ ਦੇਖਦੇ ਹਾਂ ਕਿ ਉਹਨਾਂ ਦੇ ਵਿੱਚੋਂ ਕਿਹੜੀ ਬਣਦੀ ਆ। ਸੋ ਸਾਇੰਟਿਸਟ ਕਾਲ ਫॉर ਅ ਰਿਵੀਜ਼ਨ ਆਫ ਪਾਲਿਸੀ। ਕੋਈ ਸਾਇੰਟਿਸਟ ਦੀ ਗੱਲ ਹੋਈ
कोई पॉलिसी की गल नहीं हुई ना एन एक्सप्लेनेशन फॉर रिड्यूस वाटर यूज, कोई वाटर यूज की गल भी नहीं हुई। वाटर यूज की गल हुई है सॉरी, बट एक्सप्लेन ये नहीं किया गया कि वो किवें घटिया। ओके, हाउ आ ग्लोबल चैलेंज वाज मैट, कोई चैलेंज कोई प्रॉब्लम्स की गल नहीं हुई। ओके, इरीगेशन सिस्टम की कोई एग्रीकल्चर के रिलेटेड गल नहीं हुई, इन्वायरमेंटल इफैक्टर के रिलेटेड कोई गल नहीं हुई, फाइनैंशियल कोस्ट रिलेटेड भी कुछ गिवन नहीं सीगा अपने को, हैल्थ के रैलीवेंस भी नहीं सीगे कोई वो पैराग्राफ के गिवन। पापूलेशन का कंसर्न बढ़ गया कि पापूलेशन इनक्रीज होगी, वो भी कोई है नहीं सीगा गिवन ਉਹਦੇ ਵਿੱਚ। ਸਰਪ੍ਰਾਈਜ਼ਿੰਗ ਡਾਊਨਵਰਡ ਟ੍ਰੈਂਡ ਇਨ ਡਿਮਾਂਡ ਫॉर ਵਾਟਰ, ਵਾਟਰ ਦੀ ਗੱਲ ਹੋਈ ਆ ਬਟ ਇਹ ਨਹੀਂ ਹੋਇਆ ਕਿ ਉਹ ਘਟ ਗਿਆ। ਦ ਨੀਡ ਟੂ ਰੇਜ਼ ਸਟੈਂਡਰਡਸ, ਕੋਈ ਸਟੈਂਡਰਡਸ ਦੀ ਗੱਲ ਨਹੀਂ ਹੋਈ ਕਿ ਨੀਡ ਆ ਉਹਨਾਂ ਨੂੰ। ਐਂਡ ਲਾਸਟ ਵਨ ਆਪਣੇ ਕੋਲੇ ਰਹਿ ਗਿਆ ਕਿ ਆ ਡਿਸਕ੍ਰਿਪਸ਼ਨ ਆਫ ਏਸ਼ੀਅਨ ਵਾਟਰ ਸਪਲਾਈ। ਸੋ ਇਹਦੇ ਵਿੱਚ ਆਪਾਂ ਇਹ ਦੇਖਦੇ ਹਾਂ ਕਿ ਏਸ਼ੀਅਨ ਵਾਟਰ हिस्टरी की गल हुई सी, सो आप इतों लगा सकते कि एशियन सीगा। वाटर सप्लाई की गल हुई सी, उन्होंने कहा सी कि 9 मेजर सिस्टम सीगे जिहड़े वो बनाए गए, सीवरेज वगैरह बनाए गए, डैम्स वगैरह ते परसनस नूं मतलब कि वाटर सीगा जिहड़ा सप्लाई किया गया। सो अपना इहदा आंसर आया जी 11th। ओके जी, हुण आपां पैराग्राफ सी देखते हैं कि पैराग्राफ सी दे विच की गल हुई आ। Okay, so yet there is a dark side of this picture, कहते ये पिक्चर दी कोई dark side भी है। Despite our progress, साडी progress दे बावजूद भी half of the world's population still suffer, कहते अध तो ज़्यादा population है जिहड़ी वो अजे भी suffer कर रही है। water service ने जिहड़ियां उन्हां कोले की हैगियां ने inferior ने, means खराब ने to those available to the Asian, Greek and Romans। Okay, as the United Nations report, कहते यूनाइटेड नेशन रिपोर्ट के अकॉर्डिंग ऑन एक्सेस टू वाटर रिट्रेटेड इन द नवंबर 2001। रिट्रेटेड मीनस अगेन, ठीक है जी, रिपीट होना किसी चीज़ का। ओके, मोर देन 1 बिलियन पीपल लैक एक्सेस टू क्लीन ड्रिंकिंग वाटर। ओके, कहते 1 बिलियन पीपल कोले मतलब कि कमी है कि उन्होंने कोले क्लीन ड्रिंकिंग वाटर नहीं आता। कि सम 2.5 बिलियन डू नॉट हैव अ, कहते कुछ मतलब कि 500 million पीपल डू नॉट हैव अ एडिक्वेट सैनीटेशन सर्विस। ओके, इन्ने लोगों को सैनीटेशन सर्विस नहीं हैगी। प्रिवेंटेबल वाटर रिलेटेड डिसीज किल एन एस्टिमेटेड 10,000 to 20,000 चिल्ड्रन एवरी डे। कहते वाटर रिलेटेड जिहड़ियां भी प्रॉब्लम्स होंदियां ने, लाइक डिजीज़ होंदियां ने, उहदा करके कहते 10,000 तो लैके 20,000 के करीब बच्चे डेली मरते हैं। ओके, एंड द लेटेस्ट एविडेंस, कहते हुण दे एविडेंस सजैसट करते हैं कि वी आर फॉलोइंग बिहाइंड इन एफर्ट्स टू सॉल्व द प्रॉब्लम्स। ओके, कोई प्रॉब्लम्स ने जिहड़ियां, ठीक है जी, अजे भी असीं ओह सॉल्व नहीं कर पा रहे। सो आपां मूव करदे अपनी हैडिंग्स दे वल। सो साइंटिस्ट की कोई गल नहीं हुई फिर तो, ठीक है जी। वाटर रिड्यूस की भी कोई गल नहीं हुई। कोई प्रॉब्लम्स की गल जरूर हुई आ बट फुलफिल नहीं हुई। सो आप ये भी नहीं आ सकता। कोई एग्रीकल्चर रिलेटेड गल नहीं हुई, इन्वायरमेंटल इफैक्ट रिलेटेड गल नहीं हुई, कोई कोस्ट के रिलेटेड भी गल नहीं हुई। द रैलीवेंस टू हैल्थ, ओके, आप कह सकते हैं कि हैल्थ के रिलेटेड भी गल उहदे विच हुई सी। ओके, सो इनू आप एक बार साइड पर रखते हैं। फिर है एड्रैसिंग द कंसर्न ओवर इनक्रीजिंग पापूलेशन, कोई पापूलेशन के गल रिलेटेड गल नहीं हुई कि क्यों कंसर्न हो रही है, क्यों हो एक मतलब कि टेंशन वाला हैगा। एंड सरप्राइजिंग डाउनवर्ड ट्रेंड इन डिमांड फॉर वाटर, इसकी भी कोई गल नहीं हुई। स्टैंडर्ड्स की भी कोई गल नहीं हुई। ओके, एशियन वाटर सप्लाई ये ऑलरेडी अपना हो गया। सो अपने को बाकी बचता है 7। ओके जी, एंड मूव करते हैं पैराग्राफ डी दी वाल। Okay, the consequences of our water supply extend beyond jeopardizing. So sorry, that was okay. Means कोई चीज डैमेज करना, ओके, खराब होना या खतरे विच होना। Human health. Tens of millions of people have been forced to move from their homes, often with little warning of compensation, to make way for the resources behind dams. Okay, कोई artificial
ਵੇ ਦੇ ਨਾਲ ਲਾਈਕ ਕੁਛ ਲੇਕ ਵਗੈਰਾ ਬਣਾਉਣਾ ਐਂਡ more than 20% of all freshwater fish species are now threatened or endangered ਕਹਿੰਦੇ ਅਜੇ ਤੱਕ ਕਹਿੰਦੇ 20% ਕਹਿੰਦੇ freshwater species ਨੇ ਜਿਹੜੀਆਂ ਉਹ ਖਤਰੇ ਵਿੱਚ ਨੇ ਠੀਕ ਆ endangered ਨੇ because dams and water withdrawals have destroyed the free flow river ecosystem where they thrive to violence and continue to raise local, national, and even international tensions. Okay, certain irrigation practice degrade soil quality भी degrade हो रही है and reduce agriculture productivity. Agriculture productivity भी ਇਹਦੇ ਨਾਲ ਘਟ ਰਹੀ ਹੈ. Ground water aquifers are being pumped down. ਕਹਿੰਦੇ ਜਿਹੜਾ ground water ਹੈ ਠੀਕ ਹੈ ਜੀ ਉਹ ਵੀ ਬਹੁਤ ਨੀਚੇ ਜਾ ਰਿਹਾ faster than they are naturally replenished in parts of India, China, the USA. ਓਕੇ ਜੀ ਹੁਣ ਆਪਾਂ ਇਹਦੇ ਵਿੱਚ ਗੱਲ ਕਰਦੇ ਹਾਂ ਕਿ ਆਈਡੀਆ ਜਾਂ ਲਗਾਉਂਦੇ ਹਾਂ ਕਿ ਕੋਈ ਹੈਲਥ ਦੇ ਰਿਲੇਟਡ ਗੱਲ ਕੀਤੀ ਗਈ ਆ ਐਂਡ ਇਨਵਾਇਰਨਮੈਂਟ ਤੇ ਵੀ ਇਹਦਾ ਇਫੈਕਟ ਪੈ ਰਿਹਾ ਸੋ ਹੈਡਿੰਗਸ ਵੱਲ ਦੇਖਦੇ ਹਾਂ ਓਕੇ ਸਾਇੰਟਿਸਟ ਦੀ ਕੋਈ ਗੱਲ ਨਹੀਂ ਹੋਈ ਫਿਰ ਤੋਂ ਕੋਈ ਵਾਟਰ ਰਿਡਿਊਸ ਦੀ ਕੋਈ ਗੱਲ ਨਹੀਂ ਹੋਈ ਗਲੋਬਲ ਚੈਲੰਜ ਕੋਈ ਪ੍ਰੋਬਲਮਸ ਦੀ ਗੱਲ ਨਹੀਂ ਸੀਗੀ ਠੀਕ ਹੈ ਜੀ ਇਰੀਗੇਸ਼ਨ ਸਿਸਟਮ ਦੀ ਕੋਈ ਗੱਲ ਨਹੀਂ ਸੀਗੀ ਇਨਵਾਇਰਨਮੈਂਟਲ ਇਫੈਕਟਸ ਸੋ ਆਪਾਂ ਕਹਿ ਸਕਦੇ ਹਾਂ ਕਿ ਇਨਵਾਇਰਨਮੈਂਟ ਦੇ ਰਿਲੇਟਡ ਕੋਈ ਗੱਲ ਹੋਈ ਆ ਲਾਈਕ ਸਪੀਸੀਜ਼ ਨੇ ਜਿਹੜੀਆਂ ਉਹ ਇੰਡੇਂਜਰ ਨੇ ਥ੍ਰੈਟਨ ਨੇ ਠੀਕ ਆ ਖਤਰੇ ਵਿੱਚ ਨੇ ਠੀਕ ਆ ਜੀ ਉਹਦਾ ਕਰਕੇ ਸੋ ਇਹ ਆਪਾਂ ਇੱਕ ਵਾਰ ਸਾਈਡ ਤੇ ਰੱਖਦੇ ਹਾਂ ਕੋਈ ਕੋਸਟ ਦੇ ਰਿਲੇਟਡ ਗੱਲ ਹੈਲਥ ਦੇ ਰਿਲੇਟਡ ਕੋਈ ਗੱਲ ਨਹੀਂ ਹੋਈ ਠੀਕ ਹੈ ਜੀ ਪਾਪੂਲੇਸ਼ਨ ਦੇ ਰਿਲੇਟਡ ਵੀ ਕੋਈ ਗੱਲ ਨਹੀਂ ਹੋਈ ਠੀਕ ਹੈ ਜੀ ਐਂਡ ਡਾਊਨਵਰਡ ਟ੍ਰੈਂਡ ਹੋ ਰਿਹਾ ਵਾਟਰ ਦੀ ਸਪਲਾਈ ਮਤਲਬ ਘਟ ਰਹੀ ਹੈ ਇਸ ਦੇ ਰਿਲੇਟਡ ਵੀ ਕੋਈ ਗਿਵਨ ਨਹੀਂ ਹੈਗਾ ਪੈਰਾਗ੍ਰਾਫ ਦੇ ਵਿੱਚ ਸਟੈਂਡਰਡਸ ਦੀ ਵੀ ਕੋਈ ਗੱਲ ਨਹੀਂ ਹੋਈ ਇਹ ਆਲਰੇਡੀ ਆਪਣਾ ਹੋ ਚੁੱਕਿਆ ਠੀਕ ਹੈ ਜੀ ਜੋ ਆਪਣੇ ਹੋ ਚੁੱਕੇ ਆ ਉਹਨਾਂ ਦੇ ਆਪਾਂ ਕ੍ਰੋਸ ਲਗਾ ਦਿੰਦੇ ਆ ਓਕੇ ਐਂਡ ਹੁਣ ਆਪਣੇ ਕੋਲੇ ਬਚਦਾ 5th ਇਨਵਾਇਰਨਮੈਂਟਲ ਇਫੈਕਟ ਇਨਵਾਇਰਨਮੈਂਟ ਦਾ ਕੀ ਇਫੈਕਟ ਹੋ ਰਿਹਾ ਓਕੇ ਹੁਣ ਆਪਾਂ ਪੈਰਾਗ੍ਰਾਫ ਈ ਦੇ ਵੱਲ ਮੂਵ ਕਰਦੇ ਹਾਂ okay so at the outset of the new millennium however the way resources planners think about water is beginning to change the focus is slowly shifting to the provisions of basic human and environmental need as top priority ensuring some for all instead of more for some water experts are now demanding that existing infrastructure be used in smarter way rather than building a new facilities which is increasingly considered the option of last not first resort this shift in philosophy has not been universally expected and it comes with a strong opposition from some established water organization nevertheless it may be the only way to address successfully the pressing problem of providing everyone with clean water to drink adequate water to grow food and a life free from preventable water related illness okay ਜੀ ਹੁਣ ਆਪਾਂ ਇੱਕ ਆਈਡੀਆ ਜਿਹਾ ਲਗਾਈਏ ਕੀਵਰਡਸ ਜੇ ਆਪਾਂ ਇਹਦੇ ਵਿੱਚੋਂ ਮੈਚ ਕਰੀਏ ਠੀਕ ਆ ਕਿਉਂਕਿ ਸਾਰਾ ਪੈਰਾਗ੍ਰਾਫ ਪੜ੍ਹ ਕੇ ਆਪਾਂ ਨੂੰ ਕੁਝ ਗੱਲਾਂ ਲਾਈਕ ਜਿੱਦਾਂ ਆਪਾਂ ਹੈਡਿੰਗਸ ਦੇਖੀਆਂ ਆਪਾਂ ਉਹਨਾਂ ਤੋਂ ਇੱਕ ਆਈਡੀਆ ਲਗਾ ਸਕਦੇ ਹਾਂ ਕਿ ਕਿਹਦੀ ਗੱਲ ਹੋਈ ਆ ਸੋ ਆਪਣਾ ਸਟਾਰਟ ਹੁੰਦਾ some water okay some water experts are now demanding some water experts are now demanding that existing infrastructure can be used in smarter ways ਠੀਕ ਹੈ ਜੀ ਇੱਕ ਆਪਾਂ ਇਹ ਸੋਚ ਕੇ ਚੱਲੀਏ ਕਿ ਉਹ ਕਹਿ ਰਹੇ ਨੇ ਕਿ ਜਿਹੜਾ ਉਹਨਾਂ ਕੋਲੇ ਇਨਫਰਾਸਟ੍ਰਕਚਰ ਹੈਗਾ ਠੀਕ ਹੈ ਉਹਨੂੰ ਆਪਾਂ ਕਿਵੇਂ ਸਮਾਰਟ ਵੇ ਨਾਲ ਕਿਵੇਂ ਬੈਟਰ ਵੇ ਨਾਲ ਯੂਜ਼ ਕਰ ਸਕਦੇ ਹਾਂ ਠੀਕ ਹੈ ਜੀ ਰੈਦਰ ਦੈਨ ਬਿਲਡਿੰਗ ਨਿਊ ਫੈਸਿਲਿਟੀਜ਼ ਕਹਿੰਦੇ ਹੋਰ ਨਿਊ ਮਤਲਬ ਫੈਸਿਲਿਟੀਜ਼ ਵਗੈਰਾ ਜਾਂ ਇਨਫਰਾਸਟ੍ਰਕਚਰ ਇੰਟਰੋਡਿਊਸ ਕਰਨ ਦੇ ਨਾਲੋਂ ਜੋ ਆਲਰੇਡੀ ਆਪਣੇ ਕੋਲ ਹੈਗਾ ਉਹਨੂੰ ਆਪਾਂ ਕਿਵੇਂ ਸਮਾਰਟ ਵੇ ਨਾਲ ਯੂਜ਼ ਕਰਨਾ which is increasingly considered the option of last
ठीक है जी। इनू कि आप लास्ट ऑप्शन ते रखांगे भी, बट जो अपने कोले हुण हैगा उहनू बैटर वे नाल यूज़ करना रैदर दैन कि हुण आपां नवां बनाइए। इनू आपां लास्ट ऑप्शन ते रखांगे कि अगर कुछ नहीं बनता तो आपां न्यू मतलब इंफ्रास्ट्रक्चर इंस्टॉल करांगे, नॉट फर्स्ट। ओके, पहला नहीं, लास्ट ऑप्शन रिजॉर्ट। सो इत्थों अपना जजमेंट जी आपां लगा सकते हैं। मूव करते अपनी हैडिंग्स दे वल। ओके, साइंटिस्ट कॉल फॉर रिविजन ऑफ पॉलिसी। ठीक है जी, हुण आपां उत्थे देखिए कि साइंटिस्ट की गल हुई, यस डेफिनेटली हुई। सम वाटर एक्सपर्ट्स नूं उन्हां ने उहदे विच क्या, साइंटिस्ट। ओके जी, and are demanding that existing infrastructure ਨੂੰ ਉਹਨਾਂ ਨੇ ਮੈਂਸ਼ਨ ਕੀਤਾ policies we used in smarter way। ਠੀਕ ਹੈ ਜੀ, ਉਹ ਕਹਿੰਦੇ ਵੀ ਉਹਨਾਂ ਕੋਲੇ ਉਹਨਾਂ ਨੇ policy ਹੈਗੀ ਸੀ, ਉਹਨੂੰ ਰਿਵਾਈਜ਼ ਕਰਨਾ ਸੀ। ਸੋ ਆਪਣੇ ਦਾ ਆਨਸਰ ਆਇਆ ਫਰਸਟ। ਸੋ ਆਪਣਾ ਇਹ ਵੀ ਹੋ ਚੁੱਕਿਆ, ਦੈਨ ਇਹ ਵੀ ਹੋ ਚੁੱਕਿਆ। ਹੁਣ ਆਪਾਂ ਮੂਵ ਕਰਦੇ ਹਾਂ ਪੈਰਾਗ੍ਰਾਫ ਐਫ ਦੇ ਕੋਲ। ਐਫ ਆਪਣੇ ਕੋਲ ਹੈ ਜੀ okay, fortunately and unexpectedly the demand for water is not rising as rapidly as some predicted। ਕਹਿੰਦੇ ਜਿਹੜੀ ਵਾਟਰ ਦੀ ਡਿਮਾਂਡ ਹੈ ਜੀ ਉਹ ਕਹਿੰਦੇ ਵਧੀ ਨਹੀਂ ਹੈਗੀ ਜਿੰਨੀ ਕਿ ਉਹਨਾਂ ਨੇ ਪ੍ਰੈਡਿਕਟ ਕੀਤੀ ਸੀ। ਓਕੇ, ਐਜ਼ ਅ ਰਿਜ਼ਲਟ ਇਹਦਾ ਰਿਜ਼ਲਟ ਕੀ ਨਿਕਲਿਆ, the pressure to build new water infrastructure has diminished over the past 2 decades। ਠੀਕ ਹੈ ਜੀ, ਤਾਂ ਰਿਜ਼ਲਟ ਇਹ ਨਿਕਲਿਆ ਕਿ ਜੋ ਨਿਊ ਵਾਟਰ ਇਨਫਰਾਸਟ੍ਰਕਚਰ ਸੀਗਾ ਉਹ ਘਟ ਗਿਆ ਸੀਗਾ। ਠੀਕ ਹੈ, ਪਾਸਟ ਦੇ ਨਾਲੋਂ, ਪਾਸਟ 2 ਡੈਕੇਡਸ ਦੇ ਨਾਲੋਂ। ਆਲਦੋ ਪਾਪੂਲੇਸ਼ਨ, ਭਾਵੇਂ ਕਿ ਕਹਿੰਦੇ ਪਾਪੂਲੇਸ਼ਨ, ਇੰਡਸਟਰੀਅਲ ਆਊਟਪੁੱਟ ਤੇ ਇਕਨੋਮਿਕ ਪ੍ਰੋਡਕਟਿਵਿਟੀ ਹੈ ਜਿਹੜੀ ਉਹ ਦਾ ਹੈਵ ਕੰਟੀਨਿਊ ਟੂ ਸੋਰ ਇਨ ਡਿਵੈਲਪਡ ਨੇਸ਼ਨਸ। ਸੋਰ ਮੀਨਸ increase हो रही है rapidly। okay, increase rapidly। okay जी, in developed nations the rate at which people withdraw water from aquifers, rivers, lakes has slowed। so अपना इथों आंसर आप एक जजमेंट लगा सकते हैं कि भावें कि पॉपुलेशन वध गई, इंडस्ट्रीज वध गई। ठीक है जी, इंडस्ट्री आउटपुट वध गई, इकनॉमिक प्रोडक्टिविटी वध गई, बट कहते ਜਿਹੜੀ ਹੈਗੀ ਵਾਟਰ ਦੀ ਡਿਮਾਂਡ ਸੀਗੀ ਉਹ ਘਟ ਗਈ। ਸੋ ਆਪਣਾ ਆਨਸਰ ਇਹਦਾ ਹੈਗਾ ਜੀ। ਮੂਵ ਕਰਦੇ ਹਾਂ ਆਪਣੀ ਹੈਡਿੰਗਸ ਦੇ ਵੱਲ। ਠੀਕ ਹੈ ਜੀ, ਆਨਸਰ ਆਪਾਂ ਦੇਖ ਸਕਦੇ ਹਾਂ ਕਿ ਕਿਤੇ ਵਾਟਰ ਦੀ ਸਪਲਾਈ ਘਟੀ ਹੋਵੇ, ਮਤਲਬ ਉਹਨੇ ਇੱਕ ਕਿਸੇ ਚੀਜ਼ ਨੇ ਮਤਲਬ ਕਿ ਵਾਟਰ ਦੀ ਸਪਲਾਈ ਤਾਂ ਘਟ ਗਈ ਚਾਹੇ ਪਾਪੂਲੇਸ਼ਨ ਵਧ ਗਈ। ਸੋ ਆਪਣਾ ਇਹ ਹੋ ਚੁੱਕਿਆ, ਐਕਸਪਲੇਨ ਕੀਤਾ ਵਾਟਰ ਯੂਜ਼ ਨੋ ਹੋਆ ਗਲੋਬਲ ਚੈਲੰਜ, ਕੋਈ ਪ੍ਰੋਬਲਮਸ ਦੀ ਗੱਲ ਨਹੀਂ ਹੋਈ। ਠੀਕ ਹੈ ਜੀ, ਇਰੀਗੇਸ਼ਨ ਸਿਸਟਮ, ਐਗਰੀਕਲਚਰ ਦੇ ਰਿਲੇਟਡ ਕੋਈ ਗੱਲ ਨਹੀਂ ਹੋਈ। ਕੋਰਸ ਦੇ ਰਿਲੇਟਡ ਵੀ ਕੁਝ ਗਿਵਨ ਨਹੀਂ ਸੀਗਾ। ਠੀਕ ਆ, ਤੇ ਪਾਪੂਲੇਸ਼ਨ ਦੇ ਰਿਲੇਟਡ ਵੀ ਨਹੀਂ ਸੀਗਾ ਕਿ ਕੰਸਰਨ ਉਹਦੇ ਵਿੱਚ ਗਿਵਨ ਹੋਵੇ। ਡਾਊਨਵਰਡ ਟ੍ਰੈਂਡ ਡਿਮਾਂਡ ਫॉर ਵਾਟਰ। ਓਕੇ ਜੀ, ਇਹਨੂੰ ਇੱਕ ਵਾਰ ਆਪਾਂ ਸਾਈਡ ਤੇ ਰੱਖਦੇ ਹਾਂ। ਇਹ ਆਪਣਾ ਆਲਰੇਡੀ ਹੋ ਚੁੱਕਿਆ। ਸਟੈਂਡਰਡਸ ਦੀ ਵੀ ਕੋਈ ਗੱਲ ਨਹੀਂ ਹੋਈ। ਸੋ ਆਪਣੇ ਕੋਲੇ ਬਚਦਾ ਕਿਹੜਾ, ਉਹਨਾਂ ਨੇ ਸਰਪ੍ਰਾਈਜ਼ ਕੀਤਾ ਵਾਟਰ ਦਾ ਯੂਜ਼ ਹੈ ਜਿਹੜਾ ਉਹ ਘਟ ਗਿਆ। ਸਰਪ੍ਰਾਈਜ਼ ਕਿਉਂ ਕੀਤਾ, ਉਹ ਕਹਿੰਦੇ ਪਾਪੂਲੇਸ਼ਨ ਤੇ ਇੰਡਸਟਰੀ ਆਊਟਪੁੱਟ ਤਾਂ ਵੱਧ ਰਹੀ ਆ। ਓਕੇ, ਬਟ ਕਹਿੰਦੇ ਡਿਮਾਂਡ ਹੈ ਜਿਹੜੀ ਉਹ ਵਾਟਰ ਦੀ ਉਹ ਘਟ ਗਈ।